ਕੀ ਮਜਬੂਰੀ ਅਸੀਂ ਕੀ ਕਵਾਂਗੇ ਕਿ ਇੰਨੀ ਬਜ਼ੁਰਗ ਇੰਨੀ ਇੰਨੀ ਮਿਹਨਤ ਕਰਦੇ ਪਏ ਜੇ ਉਮਰ ਬੜੀ ਹੋ ਗਈ ਨਾ ਸਾਨੂੰ ਮਜਬੂਰੀ ਕੋਈ ਨਹੀਂ ਖਾਣੀ ਦੇਸ ਕਾਵਾਂ ਕੁੱਤਿਆਂ ਨਹੀਂ ਖਾਣੀ ਖਾਕ ਜੀ ਰੋਣੀ ਮਿੱਟੀ ਬਣਨੀ लड़ाई कर सारे लोग कहते कि लोग कर लेंगे यार जेड़े चबारे नाले की इत लग गई है ना वो चबारे मजार दी ढिड दे विच जदों भुख नचदी होवे तां बंदा कुछ भी करन नूं मजबूर हो जांदा है। अमृतसर की एक ऐसी कहानी तुहाडे नाल सांझी करन जा रहे हैं जिन्हों सुनन तो बाद अखां दे विच हंजू आउणगे कारण कि एक बजुर्ग जोड़ा 80 साल का बजुर्ग जोड़ा जिहड़ा मेहनत करता है सिर्फ तो सिर्फ अपने ढिड की अग बजाउण वास्ते जो भुख लगती है तो बंदे नूं हर काम करना पैंदा ये सच कहा सी किसी ने तो देख सकते जे ये बजुर्ग जोड़ा जिन्हां दी उम्र माता जी की 75 साल है बापू जी की 81 साल उम्र है तो जूस कढ रहे ने जूस कढ़ते हुए जिहड़ा ग्राहक आंदा है उन्हूं भुगतांदे ने तो कितनी कमाई कर लेंदे होणगे सिर्फ तो सिर्फ असीं इहो कहांगे कि अपने सिर्फ ढिड दी अग बचाउण वास्ते ही ये मियाँ बीबी जिहड़े ने वो जूस कढ रहे ने फलां दी एक रेहड़ी लगाई छोटी जिही रेहड़ी लगाई है तो इस दुकान जिहड़ी दुकान है सामने इहो ही कमरे का रूप भी दिंदी है घर का रूप भी इहो ही है दुकान भी इहो ही है इत्थे रहिंदे ने तो इत्थे ही सवेरे सवेरे रेहड़ी लगा के जिहड़ा इत्थे कोई जूस पीण वास्ते पहुँचता है उन्होंने जूस पियाया जाता यानी कि कुछ पैसे कमाए जाते हैं दिहाड़ी किन्नी कमा लेंगे ने वो भी असी जरूर गलबात करांगे। फिलहाल तुसी देख सकते जे कि हालात किस तरह के ने जिहड़े हालातों के विच जिहड़ी उम्र के विच असी बैठ के रैसट करना चाहते हाँ मंजे के उत्ते बैठना चाहते हैं या अपने घर के धिया पुत्रां दे आसरे बैठ के असी रोटी खाना चाहते हाँ उस उम्र के इस बजुर्ग जोड़े नूं मेहनत करनी पै रही है मेहनत करके अपनी डंगो डंग रोटी जिहड़ी आ उह कमानी पै रही है तो वड्डी गल है कि जे सड़क दे उत्ते रेहड़ी लगाई है इस तरह के हालातों के विच भी किसी का ध्यान इधर नहीं पिया तो शर्म की गल असीं कहांगे सरकारां नूं चाहिए कि इन्हां वल भी ध्यान दिता जाए जिस तरह के नाल इह मेहनत कर रहे आ खलोता भी नहीं जा रहा चज नाल देख सकते जी पर फिर भी हिम्मत नहीं छड्डी हिम्मत छड्डनी चाहीदी भी नहीं है पर इन्नी उम्र दे विच हिम्मत जिहड़ी आ वो बंदा वैसे भी हार जाता पर धन जिगरा इन्हों का जेडे इस वेले हिम्मत करके बैठे ने चलिया भी नहीं जा रहा सही तरीके पर फिर भी खड़ के फलों का जूस कढ ग्राहक अपने भुगता रहे ने यानी कि अपने पेट की रोटी अपने पेट की अग बजाने वास्ते अपनी रोटी कमाने वास्ते कितना कित मेहनत करते पे ने यह बजुर्ग बेबे अते बापू जी तो इस दुकान के अंदर रेंदे ने जिहड़ी दुकान तुहानूं दिखाई आ इत्थे ही रेंदे ने सवेरे जो चढ़ती है सवेर तो उस वक्त इस जगह के उत्ते रेहड़ी खड़ी करते ने अपना फ्रूट जिहड़ा वा उत्ते रखा जाता तो उस तो बाद ग्राहकों नूं अटेंड करना शुरू कर दिता जाता कारण यह है कि सिस्टम चलना जिहड़ा मुश्किल हो चुके आ हालात इस तरह के हो चुके ने कि जेकर असी मेहनत करांगे तो फिर ही रोटी खावांगे ये बाहर दे देश नहीं है कि जिहड़ा जमदे बच्चे की पेंशन भी लग जाएगी तो जमदे बच्चे हर सुविधा मिल जाएगी इतने तो जिहड़ा मेहनत करेगा रोटी उसे मिलेगी ये तस्वीर दस रही ने जो तस्वीर ने यह दस रही है ये बयान कर दिया पिया ने कि जे मेहनत करांगे तो गल फिर ही बनेगी तो यह माता जी गलबात करके देखते हैं माता जी चंद पलों का टाइम लवेंगे तुहाडे कोलो सब तो पहले दसो नाम की है तुहाडा द्रौपदी हाँ जी द्रौपदी एक मिनट जे छड़ दो इहनूं की नाम द्रौपदी हाँ जी कितनी उम्र तुहाडी मेरी 70-72 साल दी है किस तरीके शुरुआत कर दी जे दिन दी
ਉਹ ਮੁੰਡਾ ਲਾ ਜਾਂਦਾ ਮੁੰਡਾ ਲਾ ਜਾਂਦਾ ਮੁੰਡਾ ਇਹ ਸੌਦਾ ਲਿਆਉਂਦਾ ਮੁੰਡਾ ਹੀ ਲਾ ਜਾਂਦਾ ਅਤੇ ਆਪ ਸਕਿਉਰਟੀ ਗਾਰਡ ਲੱਗਾ ਆਪ ਸਕਿਉਰਟੀ ਗਾਰਡ ਦਾ ਕੰਮ ਕਰਦਾ ਅਤੇ ਤੁਹਾਡੀ ਰੇਹੜੀ ਲਗਾ ਕੇ ਅਤੇ ਚਲਾ ਜਾਂਦਾ ਫਿਰ ਸਾਰੀ ਦਿਨ ਤੁਸੀਂ ਸਾਹਮਣੇ ਹਾਂਜੀ ਘਰ ਅਤੇ ਘਰ ਵੀ ਖੜਦਾ ਰਹਾ ਲੈ ਵੀ ਜਾਂਦਾ ਲੈ ਵੀ ਜਾਂਦਾ ਕੀ ਮਜਬੂਰੀ ਅਸੀਂ ਕੀ ਕਵਾਂਗੇ ਕਿ ਇੰਨੀ ਬਜ਼ੁਰਗ ਇੰਨੀ ਮਿਹਨਤ ਕਰਦੇ ਪਏ ਜੇ ਉਮਰ ਬੜੀ ਹੋ ਗਈ ਹੈ ਸਾਨੂੰ ਮਜਬੂਰੀ ਕੋਈ ਨਹੀਂ ਹੋਰ ਕਹਿੰਦਾ ਛੱਡ ਦਿਉ ਮੈਂ ਕਹਿੰਦੀ ਨਹੀਂ ਕੋਈ ਨਹੀਂ ਜਿੰਨਾ ਚਿਰ ਆਪਣਾ ਮਨ ਹੈ ਚਾਹੁੰਦਾ ਹੈ ਕਰੀ ਜਾ ਸਰੀਰ ਨੂੰ ਜਿੰਨਾ ਆਪਾਂ ਚਲਾਵਾਂਗੇ ਓਨਾ ਰਵਾਂ ਰਹੇ ਆਵਾਂ ਕੁੱਤਿਆਂ ਨਹੀਂ ਖਾਣੀ ਹਾਂਜੀ ਦੇਸ ਕਾਵਾਂ ਕੁੱਤਿਆਂ ਨਹੀਂ ਖਾਣੀ ਖਾਕ ਜੀ ਰੁਲਣੀ ਮਿੱਟੀ ਬਣਨੀ ਕਿੰਨੀ ਦਿਹਾੜੀ ਅਸੀਂ ਪਾ ਲੈਂਦੇ ਇਸ ਰੇੜੀ ਦੀ 100-150-200 ਪਾ ਲਈ ਦਿਹਾੜੀ ਪਾਉਣੀ ਮਤਲਬ ਪੈਨਸ਼ਨ ਲੱਗੀ ਤੁਹਾਡੀ ਨਹੀਂ ਅਸੀਂ ਪੈਨਸ਼ਨ ਲਾਈ ਨਹੀਂ ਹੈਗੀ ਆਪਣੀ ਕਮਾਓ ਦਿਖਾਓ ਪੈਨਸ਼ਨ ਵੱਲ ਧਿਆਨ ਨਹੀਂ ਦਿੱਤਾ ਨਹੀਂ ਅਸੀਂ ਨਹੀਂ ਧਿਆਨ ਦਿੱਤਾ ਮੇਰਾ ਮਾਂ ਪਿਓ ਸੀ ਮੈਂ ਹੀ ਵੱਡੀ ਸਾਂ ਮੈਂ ਮਾਂ ਪਿਓ ਦੇ ਹੁੰਦੇ ਹੀ ਕੰਮ ਕਰਨੀ ਹਾਂ ਅਤੇ ਅੱਜ ਮੈਂ ਤਾਂ ਪੜ੍ਹੀ ਸਾਂ ਜੀ ਫਿਰ ਮੈਂ ਵੱਡੀ ਸਾਂ ਭੈਣ ਭਰਾ ਪਾਲਣੇ 6 ਮੇਰੇ ਭੈਣ ਭਰਾ 3 ਕੁੜੀਆਂ 3 ਮੁੰਡੇ ਅਤੇ ਉਹ ਮੇਰੀ ਡੈਥ ਹੋ ਗਈ ਅਤੇ ਫਿਰ ਉੱਧਰ ਪਾਲਿਆ ਇੱਧਰ ਆਈ ਇੱਧਰ ਇਸੇ ਜਗ੍ਹਾ ਦੇ ਉੱਤੇ ਰਹਿੰਦੇ ਜੀ ਕੋਈ ਮਜਬੂਰੀ ਨੀ ਸਾਨੂੰ ਰੋਟੀ ਪਾਣੀ ਸਭ ਕੁਝ ਮਿਲਦਾ ਅਸੀਂ ਧਿਆਨ ਨੀ ਰੱਖਿਆ ਕਿਸੇ ਦੇ ਪੈਸਿਆਂ ਵੱਲ ਆਪਣਾ ਮਨ ਮਿਹਨਤ ਕਰਕੇ ਹੀ ਅਸੀਂ ਸਭ ਕੁਝ ਕਰਦੇ ਹਾਂ ਫਿਰ ਤੇ ਰੋਟੀ ਪਾਣੀ ਸਭ ਮਿਲ ਹੀ ਜਾਣਾ ਜਦੋਂ ਤੁਸੀਂ ਖੜੀ ਗਏ ਜੇ ਕਿ ਮੈਂ ਮਿਹਨਤ ਕਰਾਂਗੀ ਇਹ ਹੌਸਲੇ ਨੇ ਇਹਨਾਂ ਨੂੰ ਅਸੀਂ ਹੌਸਲੇ ਕਵਾਂਗੇ ਕਿ ਬਜ਼ੁਰਗਾਂ ਦੀ ਇੰਨੀ ਉਮਰ ਵੀ ਹੋ ਗਈ ਹੈ ਪਰ ਫਿਰ ਵੀ ਕਹਿੰਦੇ ਆ ਕਿ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਅਸੀਂ ਇੱਥੋਂ ਤੱਕ ਕਿ ਪੈਨਸ਼ਨ ਤੱਕ ਨਹੀਂ ਲਗਵਾਈ ਜਿਹੜੀ ਸਰਕਾਰ ਦੇ ਕੋਲੋਂ ਲੈਣਾ ਸਾਡਾ ਹੱਕ ਹੈ ਅਸੀਂ ਉਹ ਵੀ ਨਹੀਂ ਲਗਾਈ ਤਾਂ ਮਿਹਨਤ ਉੱਤੇ ਅਸੀਂ ਵਿਸ਼ਵਾਸ ਰੱਖਦੇ ਹਾਂ ਅਸੀਂ ਮਿਹਨਤ ਕਰਦੇ ਹਾਂ ਮੀਆਂ ਬੀਬੀ ਇਹਨਾਂ ਦਾ ਪੁੱਤ ਸਕਿਉਰਟੀ ਗਾਰਡ ਦਾ ਨੌਕਰੀ ਜਿਹੜਾ ਕਰਦਾ ਵਾ ਅਤੇ ਉਹ ਕਹਿੰਦੇ ਕਿਹਾ ਜਾ ਰਿਹਾ ਕਿ ਉਹਦੇ ਵੱਲੋਂ ਫਰੂਟ ਲਿਆ ਕੇ ਇਸ ਰੇੜੀ ਨੂੰ ਲਗਾ ਕੇ ਚਲਾ ਜਾਂਦਾ ਤਾਂ ਉਸ ਤੋਂ ਬਾਅਦ ਇਹ ਬਜ਼ੁਰਗ ਜੋੜਾ ਪੂਰਾ ਟਾਈਮ ਜਿਹੜਾ ਵਾ ਆਪਣਾ ਕੱਢਦਾ ਇੱਥੇ ਤਾਂ ਭਾਅ ਜੀ ਕੀ ਕਹਿਣਾ ਚਾਹੁੰਦੇ ਜੇ ਨਾਮ ਕੀ ਤੁਹਾਡਾ ਮੇਰਾ ਜਸ ਰਾਜ ਜਸ ਰਾਜ ਜੀ ਕਿੰਨੀ ਦੇਰ ਹੋ ਗਈ ਇਸ ਸਾਨੂੰ ਮੇਰੇ ਖਿਆਲ 30-35 ਸਾਲ ਹੋ ਗਏ ਇਸੇ ਜਗ੍ਹਾ ਮੈਂ ਵੇਖ ਰਿਹਾ ਕੋਈ ਸਹੀ ਤਰੀਕੇ ਚੱਲਿਆ ਵੀ ਨਹੀਂ ਜਾਂਦਾ ਪਿਆ ਦਰਦ ਕੁੱਬ ਪਿਆ ਹੈ ਤੁਹਾਨੂੰ ਮਾਤਾ ਜੀ ਇਹ ਲੱਤਾਂ ਜਿਹੜੀਆਂ ਨੇ ਉਹ ਆਪਰੇਸ਼ਨ ਹੋਏ ਆ ਮੇਰੇ ਐਕਸੀਡੈਂਟ ਹੋਏ ਦੋ ਇੱਥੇ ਹੀ ਹੋਏ ਇੱਥੇ ਮਾਰ ਕੇ ਸੋ ਗਿਆ ਮੋਟਰਸਾਈਕਲ ਵਾਲਾ ਸਾਡਾ ਦਿਲ ਕਰਦਾ ਕਿ ਖਾਈਏ ਪੀਏ ਮੌਜ ਕਰੀਏ ਪਰ ਨਹੀਂ ਉਹ ਗੱਲ ਪਰ ਇੱਕ ਰਿਸ਼ਤੇਦਾਰੀ ਟੱਕਰਦੇ ਹਾਂ ਚੰਗੇ ਟੱਕਰ ਜਾਣ ਤੇ ਠੀਕ ਆ ਜ਼ਿੰਦਗੀ ਸੌਖੀ ਨਿਕਲ ਜਾਂਦੀ ਹੈ ਮੂੰਹ ਹਾਲੀ ਬੋਲ ਮੂੰਹ ਜੋ ਬੋਲਾ ਜਿਹੜਾ ਕੁਛ ਸੌਖਾ ਹੀ ਹੈ ਤਾਂ ਉਸੇ ਵੇਲੇ ਭੱਜੀ ਹੋਣੀ ਪਾਣੀ ਰੋੜਿਆ ਜੇ ਉਹਨਾਂ ਨੇ ਆਪ ਨਹੀਂ ਰੋੜਨਾ ਆਪ ਹੀ ਕੱਪੜੇ ਧੋਣੇ ਇਸੇ ਸਾਰਿਆਂ ਨੂੰ ਪਤਾ ਇਸੇ ਸਾਰਿਆਂ ਨੂੰ ਪਤਾ ਵੀ ਅਸੀਂ ਆਪ ਕੱਪੜੇ ਧੋ ਗਏ ਇੱਥੇ ਸੁੱਕੜੇ ਪਾ ਗਏ ਇੱਥੇ ਲੋਕੀ ਕਹਿੰਦੇ ਘਰ ਲਾਓ ਘਰ ਮਰੋ ਮੈਂ ਕਿਹਾ ਘਰ ਨਾਲ ਲੜਾਈ ਦਾ ਘਰ ਮੁੰਡਾ ਸਾਡਾ ਜਿਹੜਾ ਵਾ ਸਮਝੋ ਭੋਲਾ ਜਾਂ ਡਰਦਾ ਬੋਟੀ ਕੋਲੋਂ ਕੋਈ ਆਪਾਂ ਨਹੀਂ ਇਹਦੇ ਗੱਲ 'ਤੇ ਕੋਈ ਜ਼ਿਕਰ ਕੀਤਾ ਕਿ ਚਲੋ ਮੈਂ ਕਿਹਾ ਕਾਕੇ ਆਪਣਾ ਟਾਈਮ ਪਾਸ ਕਰ ਸਾਡੇ ਵੱਲ ਲਵੇ ਇਹ ਬੜੱਪਣ ਹੈ ਤੁਹਾਡਾ ਕਿ ਤੂੰ ਆਪਣਾ ਟਾਈਮ ਪਾਸ ਕਰ ਅਸੀਂ ਆਪਾਂ ਆਪਣੀ ਜ਼ਿੰਦਗੀ ਕੱਢ ਹਾਂ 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 ਦਿਲ ਨੂੰ ਲੱਗਦੀ ਹੈ ਦੁੱਖ ਲੱਗਦਾ ਲੱਗਦੀ ਬਹੁਤ ਮੁਸ਼ਕਲ ਸਾਰੇ ਲੋਕੀ ਕਹਿੰਦੇ ਕਿ ਲੋਕੀ ਘਰ ਰਹਿੰਦੇ ਆ ਆਦਮ ਤੁਸੀਂ ਪਰ ਉਹ ਸਾਡੀ ਜਿਹੀ ਨੂੰਹ ਵਾਲੀ ਮੁੰਡਾ ਸਾਡਾ ਤਾਂ ਹੀ ਆ ਮਕਾਨੀਆਂ ਧੀਆਂ ਵੀ ਸੁਣ ਲੈਣ ਜਿਹੜੀਆਂ ਆਪਣੀਆਂ ਬਣਾ ਕੇ ਘਰ ਲਿਆਂਦਾ ਜਾਂਦਾ ਪਰ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਦੁੱਖ 'ਚ ਸਹਿ ਜਾਂਦੇ ਨੇ ਆਪਣੀਆਂ ਤੋੜੀਆਂ ਵਾ ਉਹਨਾਂ ਨੇ ਉਹ ਦਿੱਤੀ ਆ ਕਿ ਲੜਕੇ ਸਾਰੇ ਕਰਨੀਆਂ ਵਾ ਘਰ ਮਕਾਓ ਚੰਗੀ ਪਰਵਰਿਸ਼ ਦਾ ਨਤੀਜਾ ਹੀ ਇਹੋ ਕਿ ਆਪਣੇ ਘਰ ਰੋ ਆਪਣੇ ਘਰ ਲੜ ਕੇ ਇੱਧਰ ਨਹੀਂ ਆਉਣਾ ਇਹੋ ਗੱਲ ਕਹੀ ਹੈ ਕਿ ਆਪਣੇ ਘਰ ਖੁਸ਼ੀ ਖਾਈ ਲਓ ਸਾਨੂੰ ਨਫ਼ਰਤ ਨਹੀਂ ਕਿ ਚੀਜ਼ ਦੀ ਹੋਣੀ ਚਾਹੀਦੀ ਕਿ ਆਹ ਚੀਜ਼ ਹੋ ਨਹੀਂ ਹੋਈ
ਉਹ ਐ ਵੇਲੇ ਕੁੜੀ ਬਹੁਤ ਸੌਖੀ ਆ, ਬਹੁਤ ਸੌਖੀ ਆ। ਉਹ ਸਾਨੂੰ ਕਹਿੰਦੀ ਪਾਪਾ ਜੀ ਨਹੀਂ ਤੁਹਾਡੀ ਨੇ ਵੀ ਇੱਥੇ ਆ ਜਾਓ, ਮੈਂ ਕਿਹਾ ਕਰਨੀ ਕਰਨਾ। ਉਹ ਸਾਨੂੰ ਕਈ ਵਾਰ ਇਹਨੂੰ ਲੈ ਕੇ ਵੀ ਜਾਂਦੀ ਆ, ਇਹ ਰਾਹ ਤੋਂ ਮਿਲਾਉਂਦੀ ਕਰਨੀ ਨਹੀਂ। ਜਵਾਨੀ ਵਿੱਚ ਕੀ ਵਕਤ ਕਿਸ ਤਰ੍ਹਾਂ ਦੇ ਸੀ ਜਦੋਂ ਬੱਚੇ ਹੋਏ ਸੀ, ਤੇ ਉਮੀਦ ਸੀ ਕਿ ਬੱਚੇ ਸਾਨੂੰ ਪਾਲਣਗੇ ਹੁਣ ਜਦੋਂ ਬੁੱਢੇ ਹੋ ਜਾਣ? ਉਹਨੂੰ ਮੇਰੇ ਰੱਖ ਖਲਾਕੇ ਹੀ ਬੰਦਾ ਜਿਹੜਾ ਜਿੰਦਾ ਵਾ, ਮੇਰੀ ਜਿਹੜੀ ਰੱਖੀ ਜਾਏ ਤਾਂ ਫਿਰ ਨਹੀਂ ਰੱਖੀ ਜਾਏ ਨਾ ਤਾਂ ਮਕਾਨ ਪੱਕਾ ਬਣ ਜਾਂਦਾ। ਚਾਚਾ ਸਾਡਾ ਕਹਿੰਦਾ ਹੁੰਦਾ ਸੀ ਜਿਹੜੇ ਚੁਬਾਰੇ ਨੂੰ ਨਾਲੇ ਦੀ ਇੱਥੇ ਲੱਗੀ ਆ ਨਾ, ਉਹ ਚੁਬਾਰੇ ਮਜ਼ਾਰ ਨਹੀਂ। ਸਿਆਣੇ ਬੰਦੇ ਗੱਲਾਂ ਕਰਦੇ ਸੀ, ਸਾਨੂੰ ਦੱਸਦੇ ਹੁੰਦੇ ਸੀ, ਉਹ ਯਾਦ ਆਉਂਦੀਆਂ। ਕਹਿੰਦਾ ਕੁੜੀ ਜਮਣੀ ਆ, ਕਹਿੰਦਾ ਘੋੜਾ ਛੱਡੀਦਾ ਘਾਹ ਵੇਖ ਕੇ, ਪਹਿਲਾਂ ਜਾਜਮੈਂਟ ਕਰੋ ਬੱਚੇ ਵਿਆਹਣੇ ਤੋਂ। ਹਾਂ ਆਈ ਆ ਕੇ ਦੋ ਤਿੰਨ ਵਾਰੀ ਫਸ ਚੱਲੇ ਹਾਂ, ਇੱਕ ਵਾਰ ਫਸ ਗਿਆ ਕੁੜੀ ਸਾਡੀ ਮਾਰਤੀ, ਇੱਕ ਸਾਡੀਆਂ ਦੋ ਕੁੜੀਆਂ ਇੱਕ ਮਾਰਤੀ ਸੀ। ਅਤੇ ਉੱਥੇ ਅਸੀਂ ਗਏ, ਉਹ ਵੀ ਸਾਨੂੰ ਉਹਨਾਂ ਕਹਿ ਕੰਗੇ ਕਹਿੰਦਾ ਵਾ ਸਾਡਾ ਜਵਾਈ, ਕਹਿੰਦਾ ਕਿ ਇਹਨਾਂ ਦਾ ਕੋਈ ਨਹੀਂ ਹੈਗਾ ਜੀ, ਇਹ ਕੁੜੀ ਇਕੱਲੀ ਇਕੱਲੀ ਆ। ਅਤੇ ਸਾਡੀ ਇੱਕ ਪਲੀਵੀ ਉੱਥੇ ਰਹਿੰਦੀ ਸੀ, ਉਹਨੂੰ ਵੀ ਨਾ ਪਤਾ ਲੱਗਾ ਕਿ ਮਰ ਗਈ ਆ, ਕੋਈ ਭੈਣ ਮਰ ਗਈ ਮੇਰੀ। ਉਹਨੂੰ ਜਦੋਂ ਪਤਾ ਲੱਗਾ ਉਹਨੇ ਉੱਥੇ ਵਾਲੇ ਨੂੰ ਇੱਥੇ ਅਸੀਂ ਜਿਹੜੀ ਲਿਆਉਂਦੇ ਨੇ ਸਾਨੂੰ, ਉਹਨੇ ਉੱਥੇ ਵਾਲੇ ਟੈਲੀਫੋਨ ਕੀਤਾ ਕਿ ਉਹ ਕਹਿੰਦਾ ਆ ਕਿ ਉਹਦਾ ਕੋਈ ਨਹੀਂ ਹੈਗਾ, ਉਹਨੇ ਸੰਸਕਾਰ ਕਰ ਦੇਣਾ ਹੈ ਅਤੇ ਆ ਜਾਓ ਤੁਸੀਂ ਦਬਾ ਲਓ। ਇੱਧਰ ਦਾ ਮਾਹੌਲ ਉਹਨਾਂ ਨੇ ਬਣ ਲਿਆ ਕਿ ਜਿਸ ਤਰ੍ਹਾਂ ਕੋਈ ਸਮਝਿਆ ਹੀ ਨਹੀਂ। ਉਹਨਾਂ ਪੈਸੇ ਪੂਸੇ ਚਾੜ ਕੇ ਪੁਲਿਸ ਵਾਲੇ, ਇਹ ਗੱਲ ਬੜੀ ਮਸ਼ਹੂਰ ਹੁੰਦੀ ਕਿ ਪੈਸੇ ਚਾੜ ਦਿੱਤੇ ਪੁਲਿਸ ਵਾਲੇ, ਤਾਂ ਜੇ ਕਿਤੇ ਪੁਲਿਸ ਵਾਲਿਆਂ ਦੀ ਛਵੀ ਬਿਲਕੁਲ ਸਹੀ ਹੋ ਜੇ, ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਪੁਲਿਸ ਅਧਿਕਾਰੀ ਇਸ ਤਰ੍ਹਾਂ ਦੇ ਨੇ। ਕੁਝ ਪੁਲਿਸ ਅਧਿਕਾਰੀ ਇਸ ਤਰ੍ਹਾਂ ਦੇ ਵੀ ਨੇ ਕਿ ਵਾਕਿਆ ਜਿਹੜੇ ਪੁਲਿਸ ਮਹਿਕਮੇ ਦੀ ਛਵੀ ਖਰਾਬ ਕਰਦੇ ਆ ਹਮੇਸ਼ਾ। ਜ਼ਿਆਦਾਤਰ ਹਰ ਇੱਕ ਦੇ ਮੂੰਹ ਦੇ ਉੱਤੇ ਇਹੋ ਗੱਲ ਹੁੰਦੀ ਹੈ ਕਿ ਪੁਲਿਸ ਵਾਲਿਆਂ ਨੇ ਪੈਸੇ ਖਾ ਲਏ ਤਾਂ ਸਾਡੀ ਸੁਣਵਾਈ ਨਹੀਂ ਕੀਤੀ, ਤਾਂ ਜੇਕਰ ਛਵੀ ਸਹੀ ਹੋ ਜੇ ਤਾਂ ਆਉਣ ਵਾਲੇ ਸਮੇਂ 'ਚ ਮੇਰੇ ਹਿਸਾਬ ਦੇ ਨਾਲ ਪੁਲਿਸ ਉੱਤੇ ਜਿੰਨਾ ਵਿਸ਼ਵਾਸ ਕਰੇ ਕੋਈ ਕਿਸੇ ਉੱਤੇ ਨਾ ਕਰੇ। ਤਾਂ ਵੱਡੀ ਗੱਲ ਹੈ, ਬਜ਼ੁਰਗ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਖੁੱਲ੍ਹ ਕੇ ਗੱਲ ਦੱਸੀ ਹੈ ਕਿ ਕਿਹੜੀਆਂ ਸਾਨੂੰ ਮੁਸ਼ਕਲਾਂ ਨੇ। ਪੁੱਤ ਆਉਣਾ ਚਾਹੁੰਦਾ ਹੈ ਪਰ ਨੂੰਹ ਨਹੀਂ ਆਉਣ ਦਿੰਦੀ, ਪਰ ਮਾਤਾ ਜੀ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਸਿਰਫ ਤਾਰੀਫ ਹੀ ਕੀਤੀ ਗਈ। ਇਹਨੂੰ ਕਹਿੰਦੇ ਮਾਂ ਦਾ ਦਿਲ, ਮਾਂ ਹਮੇਸ਼ਾ ਆਪਣੇ ਬੱਚਿਆਂ ਦੀ ਤਾਰੀਫ ਹੀ ਕਰਦੀ ਹੈ, ਉਹ ਭਾਵੇਂ ਕੂੜੇ ਦੇ ਢੇਰ 'ਤੇ ਬਾਦਨ ਤਾਂ ਫਿਰ ਵੀ ਮਾਂ ਇਹੋ ਹੀ ਕਹਿੰਦੀ ਕਿ ਮੇਰਾ ਪੁੱਤ ਹੀਰੇ ਵਰਗਾ, ਪੁੱਤ ਭਾਵੇਂ ਸਾਡੇ ਵਰਗਾ ਨਿਕੰਮਾ ਹੀ ਹੋਵੇ, ਹੈ ਨਾ। ਮੈਨੂੰ ਕਹਿੰਦੀ ਮੁੰਡੇ ਦੇ ਬਰਖਲਾਫ ਕੋਈ ਗੱਲ ਨਾ ਕਰੀ, ਚਲੋ ਸਾਡੇ ਭਗਤ ਜੀ ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਕੋਈ ਜਿਗਰ ਨਹੀਂ ਕੀਤਾ, ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਕੋਈ ਜਿਗਰ ਨਹੀਂ ਕੀਤਾ ਉਹਨਾਂ ਦਾ ਕਿ ਆਹ ਗੱਲ ਆ, ਪਰ ਇੱਥੇ ਆ ਕੇ ਗੱਲ ਮੁੱਕਦੀ ਆ ਨਾ। ਸਾਰੇ ਸਾਨੂੰ ਕਹਿੰਦੇ ਘਰ ਘਰ ਮਰੋ, ਹੈ ਮੈਂ ਕਿਹਾ ਭਰਾਵਾ ਘਰ ਘਰ ਜਗ੍ਹਾ ਕਿ ਲੜਾਈ ਦਾ ਘਰ। ਬਿਲਕੁਲ ਵੱਡੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ। ਮਾਤਾ ਜੀ ਇੱਕ ਵਾਰੀ ਫਿਰ ਤੁਹਾਡੇ ਨਾਲ ਗੱਲ ਕਰਾਂਗਾ। ਬਾਪੂ ਜੀ ਕਹਿੰਦੇ ਨੇ ਕਿ ਸਿਰਫ ਇਹੋ ਹੀ ਤੰਗੀ ਹੈ, ਸਿਰਫ ਇੱਕੋ ਹੀ ਕਿ ਨੂੰਹ ਜੇਕਰ ਸਾਡਾ ਸਾਥ ਦੇਵੇ ਤਾਂ ਪੁੱਤ ਵੀ ਦੇਣ ਜਗਾ। ਸਹੀ ਖੁੱਲ੍ਹ ਕੇ ਮੁਸ਼ਕਲਾਂ ਦੱਸੋ ਕੀ ਹੈ, ਅਸੀਂ ਤੁਹਾਡੇ ਪੁੱਤ ਹੈ, ਅਸੀਂ ਹੱਲ ਕਰਾਂਗੇ। ਸਾਡੀ ਕੋਈ ਮੁਸ਼ਕਲ ਨਹੀਂ, ਸਾਡੀ ਕੋਈ ਮੁਸ਼ਕਲ ਨਹੀਂ। ਨੂੰਹ ਵੀ ਠੀਕ ਹੈ, ਪੁੱਤ ਵੀ ਠੀਕ ਹੈ, ਨੂੰਹ ਵੀ ਠੀਕ ਹੈ, ਪੁੱਤ ਵੀ ਠੀਕ ਹੈ, ਸਾਡੀ ਕੋਈ ਗੱਲਬਾਤ ਨਹੀਂ। ਅਸੀਂ ਆਪਣੀ ਖੁਸ਼ੀ ਨੇ ਕੰਮ ਕਰ ਲਿਆ। ਹੋਰ ਕੋਈ ਉਤਰਾ ਹੋਰ ਦੱਸੋ, ਕੋਈ ਮੁਸ਼ਕਲ ਹੈਗੀ ਅਸੀਂ ਉਹਦਾ? ਕੋਈ ਬਸ ਬੱਤੀ ਦੀ ਹੈਗੀ, ਉਹ ਤਾਂ ਬੰਦ ਹੋ ਬੱਤੀ ਆ ਜਾਏਗੀ। ਕੀ ਬੱਤੀ ਨੂੰ ਕੀ ਬੱਤੀ ਬੰਦ ਕਰ ਦਿੱਤੀ ਉਹਨਾਂ ਨੇ? ਉਹ ਝਗੜੇ ਵਾਲੀ ਦੁਕਾਨ ਜੂ ਉਹਨਾਂ ਬੰਦ ਕਰਿਆ। ਬੱਤੀ ਦੀ ਮੁਸ਼ਕਲ ਜਿਹੜੀ ਇਹਨਾਂ ਦੀ ਜਲਦ ਤੋਂ ਜਲਦ ਹੱਲ ਹੋਣੀ ਚਾਹੀਦੀ ਆ। ਕੁਝ ਨੌਜਵਾਨ ਇੱਥੇ ਮੌਜੂਦ ਆ, ਭਾਅ ਜੀ ਕਿਸ ਤਰ੍ਹਾਂ ਦੇਖਦੇ ਜੇ ਜਿਹੜੀ ਉਮਰ ਦੇ ਵਿੱਚ ਇਹਨਾਂ ਨੂੰ ਬੈਠ ਕੇ ਰੋਟੀ ਖਾਣੀ ਚਾਹੀਦੀ, ਉਸ ਉਮਰ 'ਚ ਕਮਾਈ ਕਰਨੀ ਪੈ ਰਹੀ ਖੁਦ? ਬਿਲਕੁਲ ਭਾਅ ਜੀ, ਮੈਂ ਨਾ ਕੱਲ੍ਹ ਇੱਕ ਵੀਡੀਓ ਦੇਖੀ ਯੂਟਿਊਬ ਦੇ ਉੱਤੇ ਇਹਨਾਂ ਦੀ ਵਾਇਰਲ ਹੋਈ, ਅਤੇ ਅੱਜ ਮਤਲਬ ਅਸੀਂ ਇਸੇ ਸਿਲਸਿਲੇ 'ਚ ਆਏ ਹਾਂ ਵੀ ਮਾਤਾ ਜੀ ਉਹਨਾਂ ਦੀ ਕੋਈ ਸੇਵਾ ਕਰੀਏ, ਜੇ ਕੋਈ ਇਹਨਾਂ ਨੂੰ ਰਾਸ਼ਨ ਦੀ ਲੋੜ ਆ ਜਾਂ ਮਤਲਬ ਕੋਈ ਦਵਾਈ ਬੂਟੀ ਦੀ ਲੋੜ ਆ, ਉਹਦੇ ਸਿਲਸਿਲੇ 'ਚ ਅਸੀਂ ਸਾਰੇ ਵੀਰ ਅੱਜ ਇੱਥੇ ਆਏ ਹਾਂ ਸੇਵਾ ਕਰਨ ਲਈ। ਅਤੇ ਇਹਨਾਂ ਨੇ ਦੱਸਿਆ ਕਿ ਵੀ ਰਾਸ਼ਨ ਦੀ ਤਾਂ ਨਹੀਂ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ, ਪਰ ਇਹਨਾਂ ਦੀ ਨਾ ਬੱਤੀ ਜਿਹੜੀ ਆ ਕੱਟ ਦਿੱਤੀ ਗਈ ਹੈ, ਇਹ ਰਹਿੰਦੇ ਵੀ ਇੱਥੇ ਹੀ ਨੇ ਇਸ ਦੁਕਾਨ ਦੇ ਉੱਪਰ ਹੀ, ਅਤੇ 25,000 ਜਿਹੜਾ ਕੋਈ ਜੁਰਮਾਨਾ ਠੋਕਿਆ ਗਿਆ ਨਜਾਇਜ਼ ਹੀ ਆ। ਉਹ ਦੱਸ ਰਿਹਾ ਵੀ ਜਿਹੜੇ ਬਿੱਲ ਆ ਅਸੀਂ ਉਹ ਦਿੰਦੇ ਰਹੇ ਹਾਂ, ਜਿੰਨਾ ਵੀ ਬਿੱਲ ਆਉਂਦਾ ਰਿਹਾ ਉਹ ਬਿੱਲ ਅਸੀਂ ਦਿੰਦੇ ਰਹੇ ਹਾਂ, ਪਰ ਮਤਲਬ ਫਿਰ ਵੀ ਸਾਨੂੰ 25,000 ਜਿਹੜਾ ਜੁਰਮਾਨਾ ਪਾਇਆ ਗਿਆ ਆ। ਅਤੇ ਅਸੀਂ ਕਿਹਾ ਵੀ ਕੋਈ ਰਾਸ਼ਨ ਦੀ ਤੁਹਾਨੂੰ ਲੋੜ ਆ ਜਾਂ ਕੋਈ ਦਵਾਈ ਦੀ ਲੋੜ ਆ, ਵੀ ਦੇਣ ਨੂੰ ਤਿਆਰ ਆ, ਜਿੰਨੇ ਜੋਗੇ ਹੈਗੇ ਕਰ ਸਕਦੇ ਹਾਂ, ਜਿੰਨਾ ਫਰੈਂਡ ਸਰਕਲ ਹੈ ਸਾਰਾ
पर हम दस रहे भी साड़ी लाइट जी चालू करवा दो भी होर किसी चीज़ की लड़ नहीं। बाकी दुख बहुत है वीर जी, तुम देखो भी कि उन्होंने पैर का देखो की हाल होया पाया है, तो बहुत बुरा हाल आ। मतलब इस उम्र मतलब खुद मेहनत कर रहे हैं। बिल्कुल सही गल है कि इस उम्र खुद मेहनत करनी पै रही है, पर एक गल की मैं तारीफ करांगा इस बजुर्ग जोड़े की, दुख जिन्हें मर्जी ने पर यह कहा जा रहा कि सानू कोई भी मुश्किल नहीं है, साडा पुत हीरे वर्गा है, साडी नूह हीरे वर्गी है, सानू कोई भी मुश्किल नहीं है। यह वड्डी गल है, इसे नूं ही कहिंदे आ माँ बाप का जिगरा, इसे नूं ही कहिंदे आ माँ बाप का दिल। माँ बाप कभी भी अपने बच्चे की बुराई नहीं सुनते, पर मुश्किल जिहड़ियां ने वो खुद बयान हो रही ने। कैमरामैन दिलीप दे नाल सुखचैन सिंह, डेली पोस्ट पंजाबी, अमृतसर।